ਸਾਡੇ ਤੇ ਹੈਗਾ ਮਾਨ ਜਗ ਨੂੰ ਅਸੀਂ ਠੱਲ ਪਾਉਣਾ ਜਾਣਦੇ ਹਾਂ ਜ਼ੁਲਮਾਂ ਦੀ ਅੱਗ ਨੂੰ ਐਵੇਂ ਨਹੀਂ ਕੀਤੀਆਂ ਕਾਇਮ ਸਰਦਾਰੀਆਂ ਐਵੇਂ ਨਹੀਂ ਟਿਕਾਇਆ ਸਰਾਂ ਦੇ ਪੱਗ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡੀ ਆਪਣੀ ਆਮਨਾ ਇਨਾਮ ਅਤੇ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਦਾਬ ਨਮਸਤੇ ਔਰ ਤੁਹਾਨੂੰ ਸਾਰਿਆਂ ਨੂੰ ਅੱਜ ਇਸ ਖੂਬਸੂਰਤ ਸ਼ਾਮ ਦੇ ਵਿੱਚ ਸਵਾਗਤ ਕਰਦੇ ਹਾਂ ਜੀ ਆਇਆਂ ਨੂੰ ਔਰ ਉਮੀਦ ਕਰਨੀ ਆ ਕਿ ਅੱਜ ਦੀ ਰਾਤ ਤੁਹਾਡੇ ਵਾਸਤੇ ਇੱਕ ਯਾਦਗਾਰ ਰਾਤ ਬਣਾ ਦਾਂਗੇ ਸੋ ਤਾੜੀਆਂ 'ਤੇ ਮਾਰ ਕੇ ਜ਼ਰਾ ਵੈਲਕਮ ਕਰੋ ਮੈਂ ਤਾਂ ਸੁਣਿਆ ਸੀ ਜਿੱਥੇ ਚਾਰ ਪੰਜਾਬੀ ਇਕੱਠੇ ਹੋ ਜਾਣ ਉੱਥੇ ਕਹਿਣਾ ਨਹੀਂ ਪੈਂਦਾ ਰੌਣਕਾਂ ਲਾ ਦਿਉ ਅਤੇ ਫਿਰ ਅੱਜ ਰੌਣਕਾਂ ਕਿੱਥੇ ਨੇ ਕਿਆ ਬਾਤ ਹੈ ਹੱਸਦੇ ਰਹੋ ਵਸਦੇ ਰਹੋ ਪੰਜਾਬੀਓ ਛਾਂਦੇ ਰਹੋ ਕਿਆ ਬਾਤ ਹੈ ਤੁਹਾਡੀਆਂ ਸੋ ਤੁਹਾਡੇ ਨਾਲ ਅੱਜ ਇਸ ਸ਼ਾਮ ਦਾ ਆਗਾਜ਼ ਕਰਾਂਗੇ ਲੇਕਿਨ ਸਭ ਤੋਂ ਪਹਿਲੇ ਇਸ ਸ਼ਾਮ ਨੂੰ ਖੂਬਸੂਰਤ ਬਣਾਉਣ ਦੇ ਵਿੱਚ ਹਰ ਮਿਊਜ਼ੀਕਲ ਈਵਨਿੰਗ ਨੂੰ ਖੂਬਸੂਰਤ ਬਣਾਉਣ ਦੇ ਵਿੱਚ ਕੁਛ ਖਾਸ ਨਾਮ ਜੁੜੇ ਹੁੰਦੇ ਨੇ ਔਰ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੇ ਸਹਿਰਾ ਜਾਂਦਾ ਹੈ ਪੂਰੀ ਟੀਮ ਇਹ ਜਿਹੜੀ ਖੂਬਸੂਰਤ ਪਿੱਛੇ ਮੇਰੇ ਨਾਲ ਮਿਊਜ਼ੀਸ਼ੀਅਨਸ ਬੈਠੇ ਨੇ ਤਾੜੀਆਂ ਮਾਰ ਕੇ ਇਹਨਾਂ ਦਾ ਹੌਸਲਾ ਅਫਜ਼ਾਈ ਤੁਸੀਂ ਕਰੋ ਸਾਰੇ ਜਾਣੇ ਔਰ ਮੈਂ ਤੁਹਾਡੇ ਨਾਲ ਵਾਰੀ ਵਾਰੀ ਸਾਰਿਆਂ ਦਾ ਇੰਟਰੋਡਕਸ਼ਨ ਕਰਾਉਣਾ ਚਾਹਾਂਗੀ ਹਾਂ ਹਾਂ ਸਹੀ ਕਹਿ ਰਹੇ ਹੋ ਬਿਲਕੁਲ ਠੀਕ ਕਹਿ ਰਹੇ ਹੋ ਸੋ ਸਭ ਤੋਂ ਪਹਿਲੇ ਸਾਡੇ ਨਾਲ ਨੇ ਸੈਂਪਲਰ ਦੇ ਵਿੱਚ ਨੇ ਜੀ ਸਾਡੇ ਨਾਲ ਤਰਸੇਮ ਜੀ ਕੀਬੋਰਡ ਤੇ ਸਾਡੇ ਨਾਲ ਨੇ ਦੀਪਕ ਵਰਮਾ ਗਿਟਾਰਿਸਟ ਸਾਡੇ ਨਾਲ ਨੇ ਜੀ ਮਨੀਸ਼ ਜੀ ਤੇ ਡਰਮ ਸੈਟ ਤੇ ਸਾਡੇ ਨਾਲ ਗਣੇਸ਼ ਜੀ ਤੇ ਬੈਕ ਵੋਕਲ ਫਸਟ ਸਾਡੇ ਨਾਲ ਨੇ ਜੀ ਗੁਰਪ੍ਰੀਤ ਸੋਨੂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਐਂਡ ਬੈਕ ਵੋਕਲ ਸਾਡੇ ਨਾਲ ਰਵਿੰਦਰ ਬਿੱਲਾ ਜੀ ਹਾਂਜੀ ਕਿੱਦਾਂ ਜੀ ਸਾਰੇ ਤੇ ਹੁਣ ਜਿਹੜਾ ਨਾਂ ਲੈਣ ਜਾ ਰਹੀਆਂ ਤਾੜੀਆਂ ਵੀ ਮਾਰ ਰਹੀਆਂ ਤੇ ਭੰਗੜੇ ਵੀ ਬੈਠੇ ਬੈਠੇ ਥੋੜ੍ਹੇ ਜਿਹੇ ਪਾ ਦਿਓ ਠੀਕ ਹੈ ਤੇ ਢੋਲ ਤੇ ਸਾਡੇ ਨਾਲ ਨੇ ਉਸਤਾਦ ਨਸੀਬ ਸਿੰਘ ਜੀ ਕਿਆ ਬਾਤ ਹੈ ਕਿਆ ਬਾਤ ਹੈ ਸੋ ਹੁਣ ਥੋੜ੍ਹਾ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਵਾਂਗੇ ਇਹ ਤਾਂ ਇੰਟਰੋਡਕਸ਼ਨ ਹੋ ਗਿਆ ਸਾਡੇ ਮਿਊਜ਼ੀਸ਼ੀਅਨਸ ਦਾ ਔਰ ਮੈਨੂੰ ਅੱਜ ਆਡੀਅੰਸ ਦੇਖ ਕੇ ਬਹੁਤ ਮਜ਼ਾ ਆ ਰਿਹਾ ਬੜੀਆਂ ਰੌਣਕਾਂ ਲਾਉਣ ਵਾਲਿਆਂ ਸੀ ਲਾਉਣ ਵਾਲਿਆਂ ਨਾ ਜੀ ਇਹ ਪਿੱਛੋਂ ਆਵਾਜ਼ ਆਉਂਦੀ ਅੱਗੇ ਵਾਲੇ ਕਿਉਂ ਨਹੀਂ ਬੋਲਦੇ ਰੌਣਕਾਂ ਲਾਵਾਂਗੇ ਬਿਲਕੁਲ ਲਾਵਾਂਗੇ ਜੀ ਲਾਵਾਂਗੇ ਸੋ ਸਭ ਤੋਂ ਪਹਿਲੇ ਅੱਜ ਦੇ ਇਸ ਪ੍ਰੋਗਰਾਮ ਨੂੰ ਦੇਖੋ ਪ੍ਰੋਗਰਾਮ ਵੇਖਣਾ ਬਹੁਤ ਆਸਾਨ ਹੁੰਦਾ ਹਾਂ ਹਾਂ ਸਹੀ ਕਹਿ ਰਹੇ ਹੋ ਲਾਵਾਂਗੇ ਰੌਣਕਾਂ ਪੂਰੀਆਂ ਲਾਵਾਂਗੇ ਭੰਗੜੇ ਵੀ ਪਾਵਾਂਗੇ ਅੱਜ ਦੀ ਰਾਤ ਨੂੰ ਯਾਦਗਾਰ ਬਣਾਵਾਂਗੇ ਇਹ ਭਾਗਾਂ ਵਾਲੀ ਰਾਤ ਕਰਮਾਂ ਵਾਲੀ ਰਾਤ ਸਾਡੇ ਤੁਹਾਡੇ ਸਾਰਿਆਂ ਦੇ ਨਾਲ ਇੰਜੋਏ ਕਰਾਂਗੇ ਸੋ ਅੱਛਾ ਬੜੀਆਂ ਗੱਲਾਂ ਕਰਦੇ ਹੋ ਬਸ ਤੁਸੀਂ ਬਾਅਦ 'ਚ ਤੁਹਾਨੂੰ ਜਵਾਬ ਦਿੰਦੇ ਹਾਂ ਥੋੜ੍ਹੀ ਦੇਰ 'ਚ ਸੋ ਪ੍ਰੋਗਰਾਮ ਦਾ ਮੈਂ ਗੱਲ ਕਰ ਰਹੀ ਸੀ ਕਿ ਪ੍ਰੋਗਰਾਮ ਨੂੰ ਖੜ੍ਹਾ ਕਰਨਾ ਬਹੁਤ ਮੁਸ਼ਕਿਲ ਕੰਮ ਹੁੰਦਾ ਹੈ ਪ੍ਰੋਗਰਾਮ ਵੇਖਣਾ ਪ੍ਰੋਗਰਾਮ ਨੂੰ ਔਰਗਨਾਈਜ਼ ਕਰਨਾ ਬਹੁਤ ਮੁਸ਼ਕਿਲ ਹੁੰਦਾ ਅਤੇ ਕੁਛ ਨਾਮ ਇਸ ਪ੍ਰੋਗਰਾਮ ਨੂੰ ਔਰਗਨਾਈਜ਼ ਕਰਨ ਦੇ ਵਿੱਚ ਕੁਛ ਨਾਮ ਜੁੜੇ ਹੋਏ ਨੇ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਤੁਸੀਂ ਸਾਰੇ ਜਾਣਦੇ ਹੋ ਕਿੱਦਾਂ ਕਰਨੀ ਹੈ ਤਾੜੀਆਂ ਮਾਰ ਕੇ ਉਹਨਾਂ ਦਾ ਕਰਾਂਗੇ ਵੈਲਕਮ ਵੀ ਅਤੇ ਉਹਨਾਂ ਨੂੰ ਅਸੀਂ ਕਹਾਂਗੇ ਕਿ ਅੱਜ ਦੀ ਇਸ ਸ਼ਾਮ ਨੂੰ ਉਹਨਾਂ ਨੇ ਸਜਾਇਆ ਬਹੁਤ ਸ਼ੁਕਰੀਆ ਉਹਨਾਂ ਦਾ ਅੱਛਾ ਸੋ ਮੈਂ ਹਜੇ ਬੁਲਾਉਂਦੇ ਹਾਂ ਸੋ ਜੀ ਸਭ ਤੋਂ ਪਹਿਲੇ ਸਾਡੇ ਨਾਲ ਜਿਹੜੇ ਨਾਮ ਲੈਣ ਜਾ ਰਹੀਆਂ ਜੀ ਟੋਟਲ ਮਲਟੀਮੀਡੀਆ ਸਨੀ ਮੱਲੀ ਭਾਅ ਜੀ ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਇੰਨੀ ਖੂਬਸੂਰਤ ਸ਼ਾਮ ਨੂੰ ਸਜਾਇਆ ਉਸ ਤੋਂ ਬਾਅਦ ਨਾਮ ਆ ਜਾਂਦਾ ਹੈ ਜੀ ਸਾਡੇ ਨਾਲ ਰੌਕਿੰਗ ਇੰਟਰਟੇਨਮੈਂਟ ਇਮਰਾਨ ਰਾਜਾ ਥੈਂਕ ਯੂ ਸੋ ਮੱਚ ਭਾਅ ਜੀ ਤੁਹਾਡਾ ਬਹੁਤ ਸ਼ੁਕਰੀਆ ਇੰਨੀ ਪਿਆਰੀ ਸ਼ਾਮ ਨੂੰ ਸਜਾਉਣ ਵਾਸਤੇ ਅੱਗੇ ਸਾਡੇ ਨਾਲ ਜਿਹੜੇ ਨਾਮ ਨੇ ਸਾਡੇ ਸਾਰਿਆਂ ਦੇ ਕਮਿਊਨਿਟੀ ਦੇ ਬਹੁਤ ਫੇਵਰੇਟ ਮਹਿਤਾਬ ਸਿੰਘ ਕਾਲੂ ਉਹਨਾਂ ਵਾਸਤੇ ਤਾੜੀਆਂ ਹੋ ਜਾਣ ਜੀ ਪੰਜ ਤਾਰਾ ਬਿਲਕੁਲ ਸੋ ਇਹ ਉਹ ਨਾਮ ਨੇ ਔਰ ਉਸ ਤੋਂ ਬਾਅਦ ਜੀ ਮੀਨੂ ਸਬਰਵਾਲ ਭਾਅ ਜੀ ਬਹੁਤ ਸ਼ੁਕਰੀਆ ਅੱਜ ਦੀ ਖੂਬਸੂਰਤ ਯਾਦਗਾਰ ਸ਼ਾਮ ਬਣਾਉਣ ਵਾਸਤੇ
ਸੋ ਇਹ ਉਹ ਨਾਮ ਨੇ ਜਿਨ੍ਹਾਂ ਦੀ ਬਦੌਲਤ ਅੱਜ ਸ਼ਾਮ ਸਜਾਈ ਗਈ ਹੈ ਸੋ ਹੁਣ ਕੁਛ ਨਾਮ ਕੁਛ ਐਸੀ ਸ਼ਖਸੀਅਤ ਐਸੀਆਂ ਵੀ ਨੇ ਜਿਨ੍ਹਾਂ ਦੀ ਬਦੌਲਤ ਇਸ ਸ਼ਾਮ ਨੂੰ ਅਸੀਂ ਪ੍ਰਵਾਨ ਚੜਾਇਆ ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਤਾਂ ਕੰਮ ਅਧੂਰਾ ਹੈਗਾ ਕਿ ਨਹੀਂ ਇੱਦਾਂ ਹੀ ਹੈ ਨਾ ਜੀ ਤਾਂ ਉਹਨਾਂ ਸਪੋਰਟ ਦੇ ਵਿੱਚ ਜਿਹੜੇ ਕੁਛ ਮੇਨ ਸਪੋਰਟਰਸ ਨੇ ਕੁਛ ਮੇਨ ਸਾਡੇ ਨਾਲ ਜਿਹੜੇ ਨਾਮ ਜੁੜੇ ਹੋਏ ਨੇ ਮੈਂ ਉਹਨਾਂ ਦਾ ਨਾਮ ਤੁਹਾਡੇ ਨਾਲ ਲਵਾਂਗੀ ਤੁਸੀਂ ਉਹਨਾਂ ਦੀ ਹੌਸਲਾ ਅਫਜ਼ਾਈ ਆਪਣੀ ਤਾੜੀਆਂ ਮਾਰ ਕੇ ਕਹਿਓ ਔਰ ਇੱਕ ਵਾਰੀ ਮੇਰੇ ਵਾਸਤੇ ਵੀ ਤਾੜੀ ਮਾਰ ਦਿਓ ਅਗਰ ਪਸੰਦ ਆ ਰਹੀ ਹੈ ਮੇਰੀ ਸੋ ਸਭ ਤੋਂ ਪਹਿਲੇ ਜਿਹੜਾ ਨਾਮ ਸਾਡੇ ਨਾਲ ਜੁੜਿਆ ਹੈ ਇਹਨਾਂ ਦੀ ਸਪੋਰਟ ਦਾ ਸ਼ੁਕਰੀਆ ਹਮੇਸ਼ਾ ਸਾਡੇ ਨਾਲ ਮੋਢਾ ਮਿਲਾ ਕੇ ਚੱਲੇ ਨੇ ਕੋਈ ਵੀ ਇਵੈਂਟ ਹੋਵੇ ਇਹਨਾਂ ਦੀ ਸਪੋਰਟ ਸਾਡੇ ਨਾਲ ਹਮੇਸ਼ਾ ਰਹਿੰਦੀ ਹੈ ਸੋ ਨਾਮ ਹੈ ਜੀ ਪੰਜਾਬੀ ਕਲੱਬ ਮੈਰੇਲਾ ਡਾਲੇ ਕਿੱਥੇ ਨੇ ਜੀ ਕੀ ਬਾਤ ਹੈ ਤਾੜੀਆਂ ਮਾਰੋ ਜ਼ਰਾ ਪੰਜਾਬੀ ਕਲੱਬ ਮੈਰੇਲੈਂਡ ਜਿਹੜੀ ਦੂਜੀ ਸ਼ਖਸੀਅਤ ਦਾ ਨਾਮ ਲੈਣ ਜਾ ਰਹੀ ਹਾਂ ਭਾਈਚਾਰੇ ਦਾ ਬਹੁਤ ਵੱਡਾ ਸਬੂਤ ਹਮੇਸ਼ਾ ਜਿਹੜੇ ਵੀ ਇਵੈਂਟ 'ਤੇ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਬੜ ਚੜ੍ਹ ਕਰ ਹਿੱਸਾ ਲਿਆ ਕਿਸੇ ਵੀ ਤਾਰਫ ਦੇ ਮੁਹਤਾਜ ਤਾਂ ਹੈ ਨਹੀਂ ਕਮਿਊਨਿਟੀ ਨੂੰ ਹਮੇਸ਼ਾ ਜੋੜਨ ਦਾ ਹੀ ਉਹਨਾਂ ਨੇ ਸਬਕ ਦਿੱਤਾ ਔਰ ਹਮੇਸ਼ਾ ਸਬੂਤ ਦਿੰਦੇ ਨੇ ਨਾਮ ਹੈ ਜੀ ਸਰਦਾਰ ਜੱਸੀ ਸਿੰਘ ਐਂਡ ਸਾਜਦ ਤਾਰੜ ਸਾਹਿਬ ਤਾੜੀਆਂ ਮਾਰ ਕੇ ਜ਼ਰਾ ਇਹਨਾਂ ਦਾ ਵੀ ਸਵਾਗਤ ਕਰਾਂਗੇ ਸਿਕਸ ਆਫ ਯੂ ਐਸ ਏ ਸਾਡੀ ਸਪੋਰਟਿੰਗ ਆਰਗੇਨਾਈਜੇਸ਼ਨ ਵਾਸਤੇ ਤਾੜੀਆਂ ਮਾਰੋ ਇਹਨਾਂ ਦੀ ਸਪੋਰਟ ਦਾ ਹਮੇਸ਼ਾ ਸ਼ੁਕਰੀਆ ਅਦਾ ਕਰਨਾ ਚਾਹਾਂਗੇ ਵਾਸ਼ਿੰਗਟਨ ਪਲੰਬਿੰਗ ਪਿੰਡ ਓਠੀਆਂ ਵਾਲੇ ਕਿੱਥੇ ਨੇ ਜੀ ਅੱਛਾ ਜ਼ਬਰਦਸਤ ਇਨਵੁੱਡ ਟਰੱਕਿੰਗ ਡੀਲਕਸ ਲੋਜਿਸਟਿਕਸ ਸਨੀ ਬਾਟ ਕਮਲ ਸਿੰਘ ਸੁਖਦੀਪ ਔਲਖ ਓਨਕਾਰ ਟਰਾਂਸਪੋਰਟਸ ਪੰਜ ਤਾਰਾ ਰੈਸਟੋਰੈਂਟ ਕਮਲ ਸਿੱਧੂ ਬਾਜਵਾ ਟਰਾਂਸਪੋਰਟ ਡਾਕਟਰ ਕਰਨੈਲ ਸਿੰਘ ਸ਼ੈਂਟਲੀ ਆਟੋ ਗਰੁੱਪ ਵਿਨੀ ਸਿੰਘ ਡਾਕਟਰ ਚੀਮਾ ਬ੍ਰਦਰਸ ਹੈਰੀ ਸਿੰਘ ਐਂਡ ਸਨੀ ਸਿੰਘ ਸਾਰਿਆਂ ਇਹਨਾਂ ਸਾਰਿਆਂ ਲੋਕਾਂ ਵਾਸਤੇ ਇੱਕ ਵਾਰੀ ਤਾੜੀ ਬਣਦੀ ਹੈ ਇਹਨਾਂ ਦੀ ਸਪੋਰਟ ਦਾ ਸ਼ੁਕਰੀਆ ਰੌਣਕਾਂ ਲਾਉਣ ਦਾ ਸ਼ੁਕਰੀਆ ਓਕੇ ਸੋ ਹੁਣ ਪ੍ਰੋਗਰਾਮ ਦਾ ਬਕਾਇਦਾ ਆਗਾਜ਼ ਕਰਨ ਤੋਂ ਪਹਿਲੇ ਕਹਿੰਦੇ ਨੇ ਕਿ ਖੂਬਸੂਰਤ ਸ਼ਾਮ ਬਣਾਉਣੀ ਹੋਵੇ ਤਾਂ ਥੋੜ੍ਹੇ ਜਿਹੇ ਹੌਸਲੇ ਬੁਲੰਦ ਕਰਨੇ ਪੈਂਦੇ ਨੇ ਸੋ ਜਦੋਂ ਹੌਸਲੇ ਬੁਲੰਦ ਹੋਣ ਤਾਂ ਮੰਜ਼ਲਾਂ ਆਸਾਨ ਹੋ ਜਾਂਦੀਆਂ ਨੇ ਅਤੇ ਬੱਬੂ ਮਾਨ ਸਾਹਿਬ ਵਾਸਤੇ ਤਾਂ ਮੈਂ ਕਹਿੰਦੀ ਹਾਂ ਪਹਿਲੇ ਤਾੜੀਆਂ ਤਾਂ ਇੱਕ ਵਾਰੀ ਮਾਰੋ ਨਾ ਸਾਰੇ ਜਣੇ ਦੱਸੋ ਤਾਂ ਸਹੀ ਮੌਜੂਦ ਹੋ ਬਿਲਕੁਲ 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 ਹਜੇ ਰੌਣਕਾਂ ਲਾਵਾਂਗੇ ਬਿਲਕੁਲ ਲਾਵਾਂਗੇ ਮੈਂ ਜੱਟੀ ਉਸ ਪੰਜਾਬ ਦੀ ਜਿੱਥੇ ਜੰਮੀ ਜੱਟੀ ਹੀਰ ਜਿੱਥੇ ਰਾਂਝਾ ਇਸ਼ਕ ਦਾ ਮਰਿਆ ਬਨ ਬੈਠਾ ਸੀ ਫਕੀਰ ਮੈਂ ਜੱਟੀ ਉਸ ਪੰਜਾਬ ਦੀ ਮੇਰੇ ਵਾਸਤੇ ਕਿੱਥੇ ਨੇ ਤਾੜੀਆਂ ਸੋ ਬਿਲਕੁਲ ਬੱਬੂ ਮਾਨ ਜ਼ਿੰਦਾਬਾਦ ਕਿਸਾਨ ਏਕਤਾ ਜ਼ਬਰਦਸਤ ਥੈਂਕ ਯੂ ਸੋ ਮੱਚ ਹੁਣ ਬਕਾਇਦਾ ਪ੍ਰੋਗਰਾਮ ਦਾ ਆਗਾਜ਼ ਕਰਦੇ ਹੋਏ ਬਕਾਇਦਾ ਪ੍ਰੋਗਰਾਮ ਨੂੰ ਸ਼ੁਰੂ ਕਰਨ ਤੋਂ ਪਹਿਲੇ ਮੈਂ ਚਾਹੁੰਦੀ ਹਾਂ ਕਿ ਇਸ ਸ਼ਾਮ ਨੂੰ ਖੂਬਸੂਰਤ ਬਣਾ ਦਈਏ ਰੌਲਾ ਪਾਲਾ ਘੱਟ ਕਰੋਗੇ ਤਾਂ ਆਉਣਗੇ ਥੋੜ੍ਹਾ ਜਿਹਾ ਸ਼ੋਰ ਘੱਟ ਕਰੋ ਅਤੇ ਸ਼ੋਰ ਇਸ ਤਰ੍ਹਾਂ ਵੱਜਦਾ ਚਾਹੀਦਾ ਲੇਕਿਨ ਮੈਂ ਪਹਿਲੇ ਆਰਟਿਸਟ ਦਾ ਥੋੜ੍ਹਾ ਜਿਹਾ ਕਹਿੰਦੇ ਨੇ ਕਿ ਨਾਜ਼ਿਸ਼ ਕਸ਼ਮੀਰੀ ਸਾਹਿਬ ਬਹੁਤ ਵੱਡੇ ਸ਼ਾਇਰ ਨੇ ਔਰ ਉਹਨਾਂ ਨੇ ਇੱਕ ਬਹੁਤ ਸੋਹਣੀ ਗੱਲ ਕੀਤੀ ਸੀ ਕਹਿੰਦੇ ਕਿ ਬਹੁਤ ਦਾਨ ਦਈਏ ਲੱਖ ਜਗਰਾਤੇ ਕੱਟੀਏ ਤਾਂ ਜਾ ਕੇ ਇੱਕ ਸ਼ਾਹਕਾਰ ਬਣਦਾ ਔਰ ਫਿਰ ਜਾ ਕੇ ਇੱਕ ਫਨਕਾਰ ਬਣਦਾ ਫਨਕਾਰ ਕਵਾਣਾ ਆਸਾਨ ਕੰਮ ਨਹੀਂ ਆਰਟਿਸਟ ਕਵਾਣਾ ਆਸਾਨ ਕੰਮ ਨਹੀਂ ਜਦੋਂ ਬਹੁਤ ਦਾਨ ਦਈਏ ਤਾਂ ਫਿਰ ਜਾ ਕੇ ਇੱਕ ਸ਼ਾਹਕਾਰ ਬਣਦਾ ਨਿਰੇ ਹੁਸਨ ਦਾ ਨਾਂ ਨਹੀਂ ਫਨ ਨਾਜ਼ਿਸ਼ ਰੱਤ ਜਿਗਰ ਦੀ ਦਈਏ ਤਾਂ ਸ਼ਾਹਕਾਰ ਬਣਦਾ ਦਈਏ ਜੇ ਲੱਖ ਜਗਰਾਤਿਆਂ ਦਾ ਦਾਨ ਤਾਂ ਜਾ ਕੇ ਇੱਕ ਫਨਕਾਰ ਬਣਦਾ ਮੇਰੀ ਤੁਹਾਡੇ ਸਾਰਿਆਂ ਤੋਂ ਬੇਨਤੀ ਹੈ ਮੇਰੀ ਤੁਹਾਡੇ ਸਾਰਿਆਂ ਤੋਂ ਰਿਕੁਐਸਟ ਹੈ ਅੱਜ ਮੈਂ ਉਸ ਹਸਤੀ ਨੂੰ ਇਸ ਮੰਚ 'ਤੇ ਜਾ ਦਾਵਤ ਦੇਣ ਜਾ ਰਹੀ ਹਾਂ ਸਵਾਗਤ ਕਰਨ ਜਾ ਰਹੀ ਹਾਂ ਮੇਰੀ ਖੁਸ਼ਕਿਸਮਤੀ ਹੈ ਅੱਜ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਕਹਾਂਗੀ ਕਿ ਮੇਰੀ ਖੁਸ਼ਕਿਸਮਤੀ ਹੈ ਕਿ ਅੱਜ ਅਸੀਂ ਉਹਨਾਂ ਦਾ ਵੈਲਕਮ ਇੱਥੇ DMV ਦੇ ਵਿੱਚ ਕਰ ਰਹੇ ਹਾਂ ਔਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਣੇ ਆਪਣੀ ਕੁਰਸੀਆਂ 'ਤੇ ਖੜ ਕੇ ਤੁਸੀਂ ਅੱਜ ਉਹਨਾਂ ਦਾ ਸਵਾਗਤ ਕਰਨਾ ਪਤਾ ਲੱਗਣਾ ਚਾਹੀਦਾ ਹੈ ਕਿ DMV 'ਚ ਅੱਜ ਮਾਨ ਸਾਹਿਬ ਨੇ ਰੌਣਕਾਂ ਲਾਈਆਂ ਸੀ ਸੋ DMV ਵਾਲੇ ਤਿਆਰ ਹੋ ਤੁਸੀਂ ਪ
पंजाब पंजाबी ते पंजाबीयत देश विदेश च जाके इन्होंने इस नूं हमेशा परवान चढ़ाया। देश विदेश च जाके अपनी मां बोली दी जुबान नूं उन्होंने कायमो दायम रखिया और इस हस्ती नूं ताड़ा मान साड़ा मान साड़ा सारिया दा मान। बट तुसी सारे जने एक बारी खड़ जाओ प्लीज, मेरी बेनती है तुहाड़े तो, और तालियां दी गड़गड़ाहट खत्म नहीं होनी चाहिदी जब तक मान साहब साडे नाल इत्थे आ ना जान। सारे जने अज इत्थे ताड़ियां रुकनियां नहीं चाहिदियां। ਸਤਿ ਸ਼੍ਰੀ ਅਕਾਲ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਖੜ੍ਹੇ ਕਾਤੇ ਹੋ ਗਏ ਸੀ? ਨਹੀਂ, ਤੁਸੀਂ ਵੱਡੇ ਹੋ, ਸੁਣਨ ਵਾਲੇ ਵੱਡੇ ਹੋਨੇ, ਕਲਾਕਾਰ ਦਾ ਫਰਜ਼ ਹੈ ਖੜ੍ਹੇ ਹੋ ਕੇ ਤੁਹਾਡੀ ਖਿਦਮਤ ਕਰਨਾ, ਔਰ ਮੈਂ ਲੱਕੀ ਹਾਂ ਕਿ ਤੁਸੀਂ ਇੰਨਾ ਪਿਆਰ ਕਰਦੇ ਹੋ। ਬਾਬੂ ਮਾਨ ਮੁਰਦਾਬਾਦ ਕਿਆ ਕਰੋ, ਜ਼ਿੰਦਾਬਾਦ ਇੱਕੋ ਚੀਜ਼ ਕਹਿਣੀ ਹੈ ਬਸ, ਇੱਕੋ। ਹਾਂ ਬਸ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਅਤੇ ਬਾਬੂ ਮਾਨ ਮੁਰਦਾਬਾਦ, ਨੋ ਪ੍ਰੋਬਲਮ, ਲਵ ਯੂ। ਅੱਛਾ ਜਿਉਂਦੇ ਰਹੋ, ਬਹਿ ਜਾਓ, ਬਸ ਆ ਗਿਆ ਮੈਂ, ਦੋ ਮਿੰਟ ਜਾ ਮੈਂ ਬਾਬੇ ਦਾ ਮੱਥਾ ਟੇਕ ਕੇ ਪ੍ਰਸ਼ਾਦ ਵੰਡ ਦੀਏ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਗੱਲ ਨਹੀਂ ਹੋਈ ਸੇਵਾ, ਬਹਿ ਜਾ ਹੁਣ, ਬਹਿ ਜਾ, ਦੋ ਮਿੰਟ ਦੇ ਹੁਣ ਮੈਨੂੰ, ਲੈਟ ਮੀ ਵਾਰਮ ਅਪ ਨਾਓ। ਸਵਾਨ ਚੱਲ ਬਈ, ਗੱਲ ਨਹੀਂ ਹੋਈ ਪਿਛਲੇ ਸਾਲ ਤੋਂ, ਗੱਲ ਨਹੀਂ ਹੋਈ ਪਿਛਲੇ ਸਾਲ ਤੋਂ, ਖਬਰ ਨਾ ਕੋਈ ਪਿਛਲੇ ਸਾਲ ਤੋਂ, ਹੋਈ ਪਿਛਲੇ ਸਾਲ ਤੋਂ ਖਬਰ ਨਾ ਕੋਈ।
जुल्फ खयाला विच लहरावे गम दी बदली चढ़ चढ़ आवे गजल परोई ओ दी चाल तो गल नहीं होई पिछले साल तो गल नहीं होई पिछले साल तो खबर ना कोई पिछले साल तो गल नहीं होई पिछले साल तो फसे सफी ने
थोड़ा जहा टाइम लगता मैं थोड़े चेहरे पढ़ लवा फिर जिवें जिवें तुसीं बस हसना ही है मैं गाना सुना देना क्योंकि मैं भी घट निगाह वाले दे शहर चैनका वेचण दा काम करदा हुण मैं जिवें जिवें तुहानूं देखी जाऊँगा थोड़े चेहरे पढ़ी जाऊँगा चेहरे तो थोड़े सुख नाल ला लां कि डालर हो गया 80 रुपये का मैंने न्यूयॉर्क एक पत्रकार साहब ने पूछा भी गाने वाले बाहर नूं आउण लग गए जी जानी गाने वाले नूं क्या समझते हैं गाने वाले आ नहीं सकते बाहर नहीं गर्मी तो मैनू पसंद है मैं थोड़े एले गया सी ते मैं एले भी बहुत पैंदी है थोड़े नहीं मैं तो मेरी तो जिंदगी वटां ते लांगी मैं तो बहुत 25-25-30-30 किलियां दी धान लाउंदे रहे साडा तो कम सी पर वो कहते भी सिंगर भी हुण आउण लग गए मैं कहा भाई डालर 80 का हो गया हुण काते नहीं आऊगा अगला और असी सारी दुनिया च गाउंदे आ वैसे अमरीका च आम तौर पर जिहड़े प्रोग्राम होंदे उह चार होंदे आ दो ईस्ट वाले पासे ते दो वैसट वाले पासे पर साडा इह इस करके सी कि भी सारे शहरां च इक वारी गेड़ा तां ला लईए क्योंकि वैसे जे ਪੱਲਿਓਂ ਜੇਬ 'ਚੋਂ ਟਿਕਟ ਲਾਉਣੀ ਹੋਵੇ ਇੰਨੇ ਮੁੱਲ ਇੰਨੇ ਸ਼ਹਿਰਾਂ 'ਚ ਘੁੰਮ ਨਹੀਂ ਸਕਦੇ ਪ੍ਰਮੋਟਰਾਂ ਦਾ ਇੱਕ ਧੰਨਵਾਦ ਤਾੜੀ ਮਾਰ ਦਿਓ ਇਹ ਵਿਚਾਰਿਆਂ ਨੇ ਸਾਨੂੰ ਸਾਰੇ ਸ਼ਹਿਰ ਦਿਖਾਤੇ ਤੋ ਜੇ ਉੱਦਾਂ ਸ਼ੋਅ ਹੋਣ ਤਾਂ ਨਿਊਯਾਰਕ ਇੱਕ ਹੁੰਦਾ ਇੱਕ ਡੈਲਸ ਕਰਦੇ ਹੁੰਦੇ ਸੀ ਪਹਿਲਾਂ ਇੱਕ ਕੈਲੇ ਹੁੰਦਾ ਸੀ ਇੱਕ ਫ੍ਰਿਜ਼ ਨੂੰ ਜਾਂ ਕਿਤੇ ਵੀ ਪਰ ਐਤਕੀ ਅਸੀਂ 9-10 ਸ਼ੋਅ ਕਰਤੇ ਤਾਂ ਥੋੜ੍ਹੇ ਜਿਹੇ ਰਹਿ ਗਏ ਸਾਡੇ ਡੇਟਾ ਖਰਾਬ ਹੋ ਗਈਆਂ ਸਾਨੂੰ ਵੀਜ਼ੇ ਬੜੇ ਔਖੇ ਮਿਲੇ ਸੋ ਇਸ ਕਰਕੇ ਗਾਉਣ ਵਾਲੇ ਤਾਂ ਆਉਂਦੇ ਆ ਭਾਈ ਦਾਦਾ ਰਸੀ ਦਾ ਔਰ ਦੂਜਾ ਤੁਹਾਡਾ ਮੁਲਕ ਬਹੁਤ ਤਾਕਤਵਰ ਹੈ ਇਹਦੇ 'ਚ ਕੋਈ ਦੋ ਰਾਏ ਨਹੀਂ ਔਰ ਤੀਜੀ ਬੇਨਤੀ ਜਦੋਂ ਤੁਸੀਂ ਇੱਥੋਂ ਦੇ ਸਿਟੀਜ਼ਨ ਹੈ ਤੁਸੀਂ ਹੁਣ ਇਸ ਮੁਲਕ ਦੇ ਵਸਿੰਦੇ ਹੈ ਫਿਰ ਉੱਥੇ ਪੰਜਾਬ ਨਾ ਉੱਥੇ ਸਾਡੇ ਉੱਥੇ ਫੇਸਬੁੱਕ 'ਤੇ ਉਂਗਲਾਂ ਨਾ ਲਾਇਆ ਕਰੋ ਜਾ ਕੇ ਅਸੀਂ ਤਾਂ ਗੁਰਬਤ 'ਚ ਰਹਿਣਾ ਹੁਣ ਤੁਸੀਂ ਆਪਣਾ ਇੱਥੇ ਰਹੋ ਤੁਹਾਡਾ ਮੁਲਕ ਬੜਾ ਖੂਬਸੂਰਤ ਹੈ ਸਾਨੂੰ ਗਰੀਬੀ ਨਾਲ ਘੁਲੀ ਜਾਣ ਦਿਓ ਧਰਨੇ ਲੱਗਣੇ ਆ ਜੋ ਲੱਗਣਾ ਇਸ 'ਤੇ ਲਾਈ ਜਾਣੇ ਆ ਇੱਕ ਤਾੜੀ ਕਿਸਾਨਾਂ ਨੇ ਫਿਰ ਠੋਕਤਾ ਮੋਰਚਾ ਜ਼ੋਰਦਾਰ ਤਾੜੀ ਉਹ ਕਈ ਵਾਰੀ ਬੰਦੇ ਕਹਿੰਦੇ ਬੋਲਦਾ ਨਹੀਂ ਤੂੰ ਮੈਂ ਚਾਹੁੰਦਾ ਵੀ ਥੋੜ੍ਹੀ ਜਿਹੀ ਹਲੀਮੀ ਰਹੇ ਤਾਂ ਚੰਗਾ ਤੁਹਾਡੇ ਵਰਗੇ ਪੜ੍ਹੇ ਲਿਖੇ ਲੋਕਾਂ 'ਚ ਗਿਣਤੀ ਤਾਂ ਹੀ ਹੋਊਗੀ ਜੇ ਮੈਂ ਥੋੜ੍ਹੀ ਹਲੀਮੀ ਵਰਤੂੰਗਾ ਜੇ ਉੱਦਾਂ ਹੀ ਬੋਲਣ ਲੱਗਿਆ ਫਿਰ ਤੁਸੀਂ ਦੇਖਣ ਨਹੀਂ ਆਇਆ ਕਰਨਾ ਸੋ ਇਸ ਕਰਕੇ ਮੈਂ ਸ਼ਾਂਤ ਰਹਿਣਾ ਚਾਹੁੰਦਾ ਬਾਕੀ ਧਰਨੇ ਮੋਰਚੇ ਲੱਗਦੇ ਰਹਿਣੇ ਆ ਇਨਸਾਨ ਦੀ ਪਰਖ ਸਾਰੀ ਉਮਰੇ ਹੋਈ ਜਾਂਦੀ ਹੈ ਚੰਗੇ ਮਾੜੇ ਦੀ ਪਰਖ ਸਾਰੀ ਉਮਰ ਹੋਈ ਜਾਣੀ ਹੈ ਔਰ ਹੁਣ ਅਗਲੇ ਧਰਨੇ 'ਚ ਪਤਾ ਲੱਗੂਗਾ ਵੀ ਫੇਸਬੁੱਕ ਵਾਲੀਆਂ ਬੱਕਰੀਆਂ ਜਾਂਦੀਆਂ ਉੱਥੇ ਕਿ ਅਸੀਂ ਜਾਂਦੇ ਲੋਕ ਜਦੋਂ ਪੈਸੇ ਆਉਂਦੇ ਆ ਵੱਡਾ ਮਕਾਨ ਬਣਾਉਂਦੇ ਆ ਅਸੀਂ ਇਸ ਵਾਰੀ 4 ਟਰੈਕਟਰ ਲਿਆ ਸਿਰਫ ਧਰਨਿਆਂ ਲਈ ਲਿਆ ਹਾਰ ਪਾ ਕੇ ਖੜਾਇਆ ਹੋਇਆ ਸੋ ਇੱਕੋ ਸਟੈਂਡ ਹੈ ਕਿਸਾਨਾਂ ਮਜ਼ਦੂਰਾਂ ਨਾਲ ਹੈ ਸਰਕਾਰਾਂ ਆਉਣੀਆਂ ਜਾਣੀਆਂ ਬੜੇ ਸੱਜਣ ਹੈ ਸਾਡੇ ਹਰ ਸਰਕਾਰ 'ਚ ਮਿੱਤਰ ਵੀ ਰਹੇ ਹੈ ਸਭ ਨੂੰ ਵਧਾਈ ਵੀ ਦਿੰਦਾ ਪਰ ਜਦੋਂ ਸਰਕਾਰ 'ਚ ਨਹੀਂ ਰਹਿੰਦੇ ਉਦੋਂ ਮੈਂ ਜਾਂਦਾ ਚਾਹ ਪੀਣ ਉਹ ਤਾਂ ਉਹਨਾਂ ਚਿਰ ਜਾਂਦੇ ਹੀ ਨਹੀਂ ਸੋ ਇੱਕ ਜ਼ੋਰਦਾਰ ਤਾੜੀ ਕਿਸਾਨਾਂ ਮਜ਼ਦੂਰਾਂ ਦੇ ਨਾਂ 'ਤੇ ਕਿ ਪਰਮਾਤਮਾ ਕਰੇ ਕਿ ਸਾਡਾ ਹਰ ਮੋਰਚਾ 'ਤੇ ਧਰਨਾ ਫਤਿਹ ਹੋਵੇ ਕੋਈ ਆਸ਼ਿਕ ਠਰਦਾ
नेड़े रब कर दे डोके आई ते आ गया फेर केड़ा रोके दुश्मन मेरा हर जी करदा नहीं उतो कोरा वरदा कोई आशिक ठरदा उतो कोरा वरदा कोई आशिक ठरदा उतो कोरा वरदा कोई आशिक ठरदा पत चढ़दे पिछों फिर आउण बहारा जितां दा शौकी मंजूर नहारा वक्त बठा दू ए उड़दा गर्दा करदी माड़ी उत्ते पाले कड़िया साडा कोठा चौंदा जद लगदियां चढ़िया आई नी मेरा जिगरा सड़दा ठीक है मैं ठीक गा रहा जदों कोई मैंने सवाल पूछता भी तुसी बड़े सालों तो गा रहे हो किदा मैं उन्होंने कहना मैं रोज़ सवेरे शुरू करदा पिछला गिणदा नहीं मेरी अज है मेरी स्ट्रगल अज तो शुरू होनी है भविख च मैं कोशिश करूँगा कि मैं होर चंगे गीत गाने की कोशिश करा सो मैनू तुसी आलवेज स्ट्रगलर समझना ला मिठा जा सुनना है कि थोड़ा जहा नेरी ठाउनी है
देखो हर उम्र का एक गीत होंदा है जिहड़े मच्योर अवस्था च साडे वड्डे खड़ जाए पता क्या आ कम ना करया करो बहुत गाउण वाले आउणे आ सारी गर्मी आई जाणे बह जा साडे उत्थे डालर का रेट बहुत है मैं पहला कह के हटे सब नहीं आना है बारी बारी नहीं मैं फिर आ जाऊँ जे मूड बने कोई नहीं मैं अगले साल फिर आ जाऊँगा मैं वेला ही हाँ मैं मेरा मूड ही होंदा है मूड किदा बनया ये साडे सरदार जी मेरे बड़े प्यारे दोस्त है इन्हां दा अच्छा मेरा मित्र है तू पिंड कहड़ा तेरा इन्हां दे प्रमोटर साहब ने एक शो लियाने से इंडिया तो जिदे च बॉम्बे वाले आर्टिस्ट से जिन्हें संजय दत्त से तो वह मैनू कहिंदे भी तुसीं संजय दत्त नूं बहुत पसंद करदे हो कि साडे शो करोंगे मैं कहा भी मैं तो हुण कर चलिया वह कहिंदे अगले साल मैं कहा फिर जे संजय दत्त है फिर असीं उहनूं पसंद करदे हां क्योंकि जदों असीं निकले कॉलेज तो उन्होंने फिल्मां बहुत देखिया तो संजय दत्त पंजाबी असीं प्यार भी करदे हां एक ताड़ी संजय दत्त साहब दे नाल दे दिओ सो जे संजय दत्त साहब आउणगे तो मैं जरूर आ जाऊँगा होर सेवा है नहीं मैनू एडा खिताब ना दो मैं छोटा जिहा बंदा है मैं हमेशा ही ये कोशिश करदा मैं सन ऑफ पुअर फार्मर मैं ऑलवेज फील आम विलेजर मैनू यही चंगा लगता करना वह भी अपने ही है संजय दत्त भी साडा ही है पंजाबी है सो जिहड़ी पंजाबी पंजाबियों की बॉलीवुड च पकड़ घटी है मैं उम्मीद करदा कि गांह नूं जाके नौजवान निकल तो उत्थे जाण क्योंकि पहले ग्रेड च अजे भी वो सानू फिल्मां नहीं दिंदे अजे भी छल्ला टुरनी फिल्में बना देनी आपां तू खड़ जा मैं भी शहर वाली जमीन बेचण ते लाई है जिदण वेकी ठोक देनी है और लई तां खरड़ सी वो आ गई शहर च हुण चंगी फिल्म बना लांगे जे ना बनी तां हवाएं टू तां तैयार ही है पहला गड्डियां वेच के लेखे लाती असी हुण थोड़ा जिहा बजट अजकल वध गए हुण प्लाट जमीन वेच के ला देंगे पर फिल्म बनावांगे हवाएं टू ताकि जिहड़ी जुरत सिस्टम के खिलाफ उस फिल्म ने दिखाई सी हुण वाले नूं भी दिखाउणी पैणी है एक बारी फिर असी वह फिल्म बनावांगे आवे नैना बिच ना नींदर कदे भी पई जगदियां दित्तियां पीड़ां दा मुल वट्टी जाने आ सरदार
लाचिया दे नाल मैनू फर्क न रता पिया करके तू है उतों टप्पी जाने सरदा की है आओ फिर हुण आपां हो गए गर्म चाह भी बन गई साड़ी। हाँ जी दो तीन चार पांच लाइन च चिंता ना करो ठीक है जी कन्ना नूं आवाज सूट कर दी ठीक लगती है क्योंकि गाउणा क्यों गाउणा है गाउणा तां है जे आवाज है आवाज़ जब तक थोड़े कान नूं सौंदी नहीं तुसी एक तजुर्बा करके देखियो वैसे ही कला रिदम ला लियो तां भी थोनू वधिया लगेगा पर जे आवाज़ थोड़े कान नूं सूट कर दिए तां वो गीत सुनया करो मैं या कोई भी है जे आवाज़ ही नहीं चंगी तो फिर वो गीत नहीं उन्हूं गायक नहीं कहिंदे सेवा चार नाइन टू किसे रैट रेस दा चाल अरेबिया है जट दी हिस्सा नहीं किसे रैट रेस दा चाल अरेबिया है जट दी ओ बालदानी दीवा चंद चाड़दा बालदानी दीवा चंद चाड़दा बदली भी छट छट नच दी वन टू वन चार हिस्सा नहीं किसे रेट रेस दा चाल अरेबिया है जट दी अल्लाह हिस्सा नहीं ओ किसे रेट रेस दा चाल अरेबिया है जट दी हिस्सा नहीं ओ किसे रेट रेस दा चाल अरेबिया है जट दी चाल अरेबिया है जट दी ओ चढ़ के पहाड़ी उत्ते नचदा अंबरां नूं हथ लाउणा लोचदा है
सोचदा मजदूर दी सुख मंगिए गरीबड़े जे जट दी हिस्सा नहीं किसे रह जले सा चाल ले बिया है गंदी हिस्सा नहीं किसे रह जले सा मैं थोड़ी जवानी का कोई गीत रह नहीं देना सारे सुना के जाऊंगा। बैजो बैजो आ जाओ या डोमड़े सारे सारे सुना देना। अज तो शुरू होया काम सह तो लो। अज साडा अमरीका का आखिरी प्रोग्राम है। अज वेले ही है सारी रात अभी सौना थोड़ी हूँ थानू खुश करके अभी फिर सड़क पर हो जाना वाशिंगटन डीसी दी सड़क देखा। डीसी है कि वाशिंगटन है गल। एक मैं मेरे प्यारे वीर है प्रिंस है संधु तो व्हाट्सअप आओ जी इन्हों भी मैं थोड़ा रूबरू करा देव ये थोड़ी सेवा करते हैं। आ जाओ जी आ जाओ। ओ सा ले ला शराब घट पीनी थी फुफड़ बह जा हूँ एक ताड़ी ए नौजवान थोड़ी राखी करते हैं और इन्होंने उच्चा मुकाम पा लिया कैप्टन तक पहुँच गए। परमात्मा करे होर वड्डा रुतबा ले लड़। और मैं इन्हां वल्लों थोड़े मुल्क वैसे तो मैं कह नहीं सकता क्योंकि मैं गरीब मुल्क चो थोड़ा मुल्क अमीर है हूँ तकड़े महल कहीं माड़ा बंदा वैसे ही गली च लंघता देखी जाता भी कंधा किडिया किडिया। सो ये नौजवानों रल के मैं थोड़ा अपील करना कि जोड़े नवे नौजवान है ये कोई शक नहीं कि गैस स्टेशन पैसे ज़्यादा हैं पर सेवा है तो जे तुम एफर्ट जोड़े नवे नौजवान करो क्योंकि पंजाबी कम्यूनिटी पुलिस सब तो घट है। मैं कई स्टेटा च घूमया तो मैं उम्मीद है कि इन्हों रल के असं कंबला मारते हैं और भविख्य भी जो मैं कह मैं इन हर वे खड़ा तो परमात्मा करे साढ़े पंजाबी भी पुलिस चाहन दो शब्द बोलणगे। वाहगुरु जी का खालसा श्री वाहगुरु जी की फतेह। सब तो पहलों सारे आए स्रोतियां नूं मेरे वल्लों प्यार भरी सत श्री अकाल।
परमात्मा तुहानू सारयां नू चढ़दी कला च रखे। तो मैं बहुत धन्नवादी हाँ बब्बू मानवीर जी का। मैं सन 2000 च इत्थे आया ही ते उदों कैटरैक्ट ते जिहड़ी इन्हां दी पहली टेप आई उदों टेपां हुंदियां सी उह लै गया सी नाल पिंड पहरा लगदा। वीर जी दे गाने सुन सुन के वड्डे होए आ ते चलो भंगड़े वाले भी गाने हो गए हर तरह के गाने हो गए पर जिहड़े पंजाब प्रति जिन्ने इन्हां ने गीत गाए आना मेरे ख्याल च किसी होर सिंगर नहीं गाए। हुण जे मेरी आवाज़ चंगी हुंदी मैं आप तुहानूं सुणाउंदा मिट्टी जट्टां बारे गाने किसानां बारे गाने पर उह बब्बू मानवीर जी आप सुणाउणगे। मैं जो इन्हां ने ओवर ही किया उही कहना चाहुंदा वी देखो हर किता बहुत वधिया हर प्रोफैशन बहुत वधिया परमात्मा तुहानूं जिहड़े भी प्रोफैशन च इत्थे मेरे बड़े वीर आ जिहड़े ट्रक चलाउंदे आ कईआं दी रिपेयर शॉप आ मेरा जस्सा वीर मेरा धालीवाल वीर सनी मल्ली वीर जी बड़े जाने जानते सॉरी मैं सारयां दा नां नहीं लै सकदा बड़ी इज्जत मान बख्शिया तुसीं मैनूं ते मैं चाहुंदा परमात्मा तुहानूं सारयां नूं चढ़दियां कला च रखे तंदुरुस्त रहो सेहतमंद रहो। पर एक छोटी जी बेनती आ भी एक साडा भी प्रोफैशन आ 15 साल मैनू नौकरी करदे नूं हो गए आ मेरा वीर आ छोटा सुखजीत बाठ 1 महीना छोटा पर हुण कहना तो छोटा ही है ना इहनूं भी 14 साल हो गए इस प्रोफैशन च ते परमात्मा ने बड़ी तरक्की बख्शी आ तुहाडे सारयां दीआं दुआवां नाल। ते मैं चाहुंदा तुसीं भी अपने छोटियां नूं बेटियां नूं बच्चियां नूं इनकरेज करो कि साडी फील्ड भी ट्राई करन क्यों ना असीं पंजाबी इत्थे भी तरक्की करिए ते अगली वारी जदों बब्बू मानवीर जी आउण ते इत्थे 7-8 पंजाबी हो नवें भर्ती ते इक भाई दे गाने दे सारे वर्दी जाके इत्थे भंगड़ा पाउण बस तुहाडा समां कीमती सी मैनूं सुणन नहीं आए सो बहुत बहुत धन्नवाद तुहाडा वीर जी दी मैनूं टाइम दित्ता। वीरे देखो असीं सारे अपने सपने पूरे करन आए हैं इस मुल्क दे विच ते वर्दी पाउणी इस मुल्क दे विच एक बहुत वड्डी गल आ ਇਹ ਇੱਕ ਸੇਵਾ ਆ ਅਤੇ ਆ ਜਾਓ ਆਪਾਂ ਸਾਰੇ ਰਲ ਕੇ ਸੇਵਾ ਕਰਦੇ ਹਾਂ। ਸਾਡਾ ਬਾਹਰ ਬੂਥ ਲੱਗਾ ਹੋਇਆ ਜੇ ਕੋਈ ਇੰਟਰਸਟਡ ਨੇ ਤਾਂ ਜਾ ਕੇ ਆਪਣਾ ਨਾਂ ਲਿਖਾ ਸਕਦੇ ਨੇ। ਬਾਕੀ ਮੈਂ ਤੁਹਾਡੇ ਟਾਈਮ ਦਾ ਬਹੁਤ ਧੰਨਵਾਦੀ ਹਾਂ ਅਤੇ ਦੇਖੋ ਖੁਸ਼ੀ ਦੀ ਗੱਲ ਇਹ ਹੈ ਵੀ ਅਸੀਂ ਪੰਜਾਬ ਜਿਹੜੀ ਤੁਹਾਡੀ ਅਮਰੀਕਾ ਦੀ ਪੁਲਿਸ ਹੈ ਇਹਨਾਂ ਨੂੰ ਜੱਫੀ ਪਾ ਕੇ ਅਸੀਂ ਫੋਟੋ ਖਿਚਾ ਲਈ ਨਹੀਂ ਤਾਂ ਪੁਲਿਸ ਵਾਲਾ ਇੱਥੇ ਹੱਥ ਹੁੰਦਾ ਅਤੇ ਬੰਦੇ ਦੇ ਹੱਥ ਸਟੇਅਰਿੰਗ ਹੁੰਦਾ ਸਾਹ ਉੱਪਰ ਵਾਲਾ ਉੱਪਰ ਹੁੰਦਾ ਅਤੇ ਥੱਲੇ ਵਾਲਾ ਥੱਲੇ ਹੁੰਦਾ ਔਰ ਬਹੁਤ ਇਹ ਦੇਖੋ ਪੈਸਾ ਤਾਂ ਹਰ ਪੇਸ਼ੇ 'ਚ ਕੰਮ ਕੱਢ ਲੈਂਦਾ ਪਰ ਜਿਹੜੀ ਟੌਰ ਹੈ ਨਾ ਤੁਹਾਡੀ ਅਮਰੀਕਾ ਪੁਲਿਸ ਦੀ ਉਹ ਕਹਿੰਦੇ ਵੀ ਔਨ ਦਾ ਗਰਾਊਂਡ ਬਸ ਜੇ ਔਨ ਦਾ ਗਰਾਊਂਡ ਹੈ ਤਾਂ ਠੀਕ ਨੇ ਤਾਂ ਸਿਰ 'ਚ ਠੋਕ ਦਿੰਦੇ ਆ ਸਾਰੀ ਦੁਨੀਆ ਜ਼ੋਰ ਲਾ ਲੈਂਦੀ ਆ ਵੀ ਇਹ ਲੰਘਣਾ ਹੋ ਗਈ ਇਹ ਨਹੀਂ ਮੰਨਦੇ ਉਹ ਕਹਿੰਦੇ ਬਸ ਗੱਲ ਖਤਮ ਹੋ ਗਈ। ਸੋ ਇਹ ਵਾਕਈ ਤੁਹਾਡੀ ਚੜ੍ਹਾਈ ਹੈ ਬਾਬਾ ਜੀ ਪ੍ਰਧਾਨ ਮੰਤਰੀ ਨੂੰ ਤਾਂ ਹੱਥ ਦੇ ਲਓ ਜਿਹਨੂੰ ਮਰਜ਼ੀ ਦੋ ਬਾਠ ਸਾਹਿਬ ਆਪਾਂ ਮਿਲਦੇ ਸਨ ਸਾਹਿਬ ਮੈਂ ਵੀ ਰਾਤ ਨੂੰ ਵਿਹਲਾ ਇਕੱਠੇ ਹੀ ਪੈਗ ਤਾਂ ਮੈਂ ਲਾਉਂਦਾ ਨਹੀਂ ਪਰ ਜਿੰਜਰੇਲ ਪੀ ਲਾਂਗੇ ਨਹੀਂ ਪੈਗ ਵਾਲੇ ਗਾਣੇ ਤਾਂ ਸ਼ੁਰੂ ਕਰਤੇ ਫਿਰ ਮੈਂ ਸੋਚਦਾ ਅਮਰੀਕਾ ਦੀ ਕਿਤੇ ਲਾ ਲਾਂਗੇ ਵਾਈਨ ਵੂਇਨ ਟੱਕਰ ਗਈ ਸਵਾਨ ਟੂ ਵਨ ਜੱਟ
निकल मिठी आवाज साज दीदार बिचों नाजक हाथ ना छोहे कुड़ी सितार I'm not afraid.
बह जाओ इन्ना पढ़िया लिखिया मुल्क है, अमीर लोग है तुसी, अमीर तो गर्म च शीशा भी नहीं खोलता यार, तुसी मूहरे नूं आई जाने, बह जाओ। मैं चल के आया थोड़े को, थोनू की लोड़ है, तुसी सरदार बैठो यार, इधर तुसी गाउन वाले उ चमला के स्टार स्टार कह के चमला रहे, स्टार थोड़ी उन्हें, ये तो मंगण आए बेचारे, हर शहर हर दर रोटी लिए भजे फिरते हैं, उदा रात को गप्पा मारी जाने, सवेरे मिन्नत ते होने, भी वीर जी गीत शेयर कर दो, बस आ गया थोड़े वीर का चक दो फटे जब पैग लगे होता फिर रात को गप्पा मारी जाने, फिर सवेरे मिन्नत ते आए हैं, भाई बन के शेयर कर दो, बस थोड़े सिर ते जे तुसी अज ना करिया, नाली 20 मिलियन सट के रात को गप्पा आनिया, फिर कह देना कमाल करती तुसी 20 मिलियन हो गया, वाह जी वाह, साल फाइक आल फे आ गया छोटे भीर, बह जा, मैं तेरी तड़फ नू भी समझदा, मैं तेरी तलब नू भी समझदा, मैं तेरे टुटे इश्क नू भी समझदा, जिहड़ा तू इंडिया छड के आ गया, मैं हुणे शुरू कर दिया, से 1 2 1 4 चुम चुम रख दी फेरा ओ मुंडा हारदार रुमाल दे गया नी मैं चुम चुम रख दी फेरा कदे हसा कदे गावा कदे किकली मैं पावा मैनू समझ ना आवे की करा सजने रुमाल दे गया मैं चुप चुप रख दी फिरा खुशी में जवाही मेरा भूलना जवाही मेरा भी
मिलाए के रुमाल जामा खेत बल साडे पिंड विच मच गई हल चल ब्रेक थोड़े हॉल का कोई इन्हों का लॉ होंगे एक ब्रेक लेनी पैनी है 10 मिनट की नहीं तो फिर प्रमोटर साहब न फाइन पा दें आ जाओ जी आ जाओ ले लें बह जाओ भाई जी बह जा हाँ जी हाँ जी रौन का लाए बैठे हो मजा नहीं आ रहा ताड़ी के हाथ थे थोड़िया ताड़िया मार के दसो मजा आ रहा अजय साढ़े वास्ते थोड़ी जी एक अनाउंसमेंट थोड़े वास्ते करन जा रहे हैं असीं थोड़ी देर तक असीं दोबारा थोड़े नाल जुड़ांगे लेकिन तुसी जा कित्थे रहे हो मैं थोड़े वास्ते हैगी स्टेज ते हाँ पोइट्री भी सुनावांगे सब कुछ सुनावांगे तुहानू मेरे इश्क विच मशकूक ना हो नहीं अज तक गलत निगाह कीती तेरी हर पूजा मैं इंज कीती जिवें मूसा नाल खुदा कीती पिछों मैडम दी आवाज़ आ गई एक मिनट रुकियो थोड़ा जिहा उन्होंने डिस्टर्ब करता सी प्रोग्राम दा मज़ा आ रहा तुहानू सारिआं नूं हजे और भी रौनका लावांगे बहुत कुछ अज तुहाडे नाल इत्थे भंगड़े लेकिन थोड़ा जिहा भंगड़िया का साथ जरा घट सी अगे तो मैं देख रही सी बिल्कुल ही जनता जिहड़ी है बैठ के बस सुन रहे सी लेकिन मान साहब स्टेज पर आउण तो फिर
ਭੰਗੜੇ ਵੀ ਬਣਦੇ ਨੇ, ਤਾੜੀਆਂ ਵੀ ਬਣਦੀਆਂ। ਸੋ ਹੁਣ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਦਾ ਸਿਲਸਿਲਾ ਰੱਖਾਂਗੇ, ਥੋੜ੍ਹੀ ਜਿਹੀ ਦਿਲ ਦੀਆਂ ਕਰਾਂਗੇ, ਕੁਛ ਤੁਹਾਡੀਆਂ ਸੁਣਨਾ ਚਾਹਾਂਗੀ। ਲੇਕਿਨ ਤੁਸੀਂ ਬਹਿ ਜਾਓਗੇ ਤਾਂ ਜ਼ਰਾ ਥੋੜ੍ਹਾ ਜਿਹਾ ਰੌਣਕਾਂ ਨੂੰ ਦੁਬਾਲਾ ਕਰ ਲਾਂਗੇ, ਅਤੇ ਬਹੋਗੇ ਤਾਂ ਸੁਣਾਂਗੀ ਨਾ ਤੁਹਾਡੀਆਂ। ਬਹਿ ਜਾਓ ਫਿਰ ਸੁਣਦੇ ਹਾਂ ਤੁਹਾਨੂੰ। ਕਿਉਂ ਨਹੀਂ ਸੁਣਨੀ? ਤੁਸੀਂ ਸੁਣ ਰਹੇ ਹੋ ਤਾਂ ਇਸ ਲਈ ਜਵਾਬ ਦਿੱਤਾ ਨਾ। ਬੱਬੂ ਮਾਨ ਹਜੇ ਤੁਹਾਡੇ ਨਾਲ ਫਿਰ ਰੌਣਕਾਂ ਲਾਣਗੇ, ਥੋੜ੍ਹੀ ਜਿਹੀ ਬ੍ਰੇਕ ਵੀ ਬਣਦੀ ਹੈ। ਅੱਛਾ ਫਿਰ ਇੱਕ ਵਾਰੀ ਨਾ ਸਾਰੇ ਜਣੇ ਰਲ ਕੇ ਤਾੜੀਆਂ ਮਾਰੋ, ਆਪਣੇ ਵਾਸਤੇ ਵੀ ਮੇਰੇ ਵਾਸਤੇ ਵੀ, ਫਿਰ ਮੈਂ ਬੁਲਾਉਂਦੀ ਹਾਂ। ਇੱਦਾਂ ਨਹੀਂ, ਮੈਂ ਕੁਛ ਤੁਹਾਨੂੰ, ਅੱਛਾ ਇਹ ਪਿੰਕ ਟਰਬਨ ਵਾਲਿਆਂ ਨੂੰ ਲੱਗਦਾ ਕੁਛ ਬਹੁਤ ਹੀ ਆਖਰ ਆਈ ਅੱਜ, ਪਿੱਛੇ ਖੜ ਕੇ ਵੀ ਬੋਲੀ ਜਾਂਦੇ ਪਏ, ਚੁੱਪ ਹੀ ਨਹੀਂ ਕਰਦੇ ਪਏ। ਇਹਨਾਂ ਵਾਸਤੇ ਜ਼ਰਾ ਤਾੜੀਆਂ ਮਾਰੋ, ਫਿਰ ਚੁੱਪ ਕਰਨਗੇ। ਅੱਛਾ ਹੁਣ ਤੁਸੀਂ ਨਾ ਪਤਾ ਕੀ ਕਰਨਾ, ਸਾਰੇ ਜਣੇ ਆਪਣੇ ਗਾਣਿਆਂ ਦੀਆਂ ਫਰਮੈਸ਼ਾਂ ਹੁਣ ਤਿਆਰ ਰੱਖੋ, ਕਿਉਂਕਿ ਬੜੀ ਥੋੜ੍ਹੀ ਜਿਹੀ ਲਾਈਕ 5-8 ਮਿੰਟ ਤੋਂ ਬਾਅਦ ਹੀ ਇਸ ਮਹਿਫਲਾਂ ਦੇ ਵਿੱਚ ਐਸਾ ਮਜ਼ਾ ਆਉਣ ਵਾਲਾ, ਰੌਣਕਾਂ ਲੱਗਣ ਵਾਲੀਆਂ ਨੇ, ਮਜ਼ਾ ਦੁਬਾਲਾ ਹੋਣ ਵਾਲਾ। ਹਜੇ ਕਰਾਂਗੇ, ਬੜਾ ਕੁਛ ਕਰਾਂਗੇ, ਰੌਣਕਾਂ ਵੀ ਲਾਵਾਂਗੇ, ਸਭ ਦੁਬਾਲਾ ਕਰਾਂਗੇ ਤੁਹਾਡੇ ਮਜ਼ੇ। ਲੇਕਿਨ ਉਸ ਤੋਂ ਪਹਿਲੇ ਤੁਹਾਡੇ ਵਾਸਤੇ ਕੁਛ ਪੋਇਟਰੀ ਸ਼ੋਇਟਰੀ ਅਗਰ ਤੁਸੀਂ ਕੁਛ ਅਰਜ਼ ਕਰਾਂ ਤਾਂ ਸੁਣੋਗੇ, ਅਤੇ ਫਿਰ ਮੈਂ ਤੁਹਾਨੂੰ ਕੁਛ ਸੁਣਾਵਾਂ। ਕੁਛ ਮੂਡ ਹੈਗਾ, ਕੁਛ ਨਜ਼ਰ ਕਰਾਂ ਤੁਹਾਡੀ? ਅੱਛਾ ਠੀਕ ਹੈ ਜੀ, ਸਹੀ ਹੈ ਜੀ। ਅੱਛਾ ਹੁਣ ਤੁਸੀਂ ਸਾਰੇ ਆਪਣੀਆਂ ਸੀਟਾਂ ਨੂੰ ਸੰਭਾਲੋ, ਸੀਟਾਂ 'ਤੇ ਬੈਠੋ, ਨਿਸ਼ਚਿਤਾ ਸੰਭਾਲ ਲਓ, ਕਿਉਂਕਿ ਥੋੜ੍ਹੀ ਦੇਰ ਦੇ ਵਿੱਚ ਦੁਬਾਰਾ ਰੌਣਕਾਂ ਦਾ ਜਿਹੜਾ ਸਿਲਸਿਲਾ ਅਸੀਂ ਸ਼ੁਰੂ ਕਰਾਂਗੇ। ਮੈਂ ਚਾਹੁੰਦੀ ਹਾਂ ਅਗਰ ਮੈਨੂੰ ਪਿੱਛੋਂ ਟੀਮ ਦੀ ਤਰਫੋਂ ਕੋਈ ਇਜਾਜ਼ਤ ਮਿਲੇ ਤਾਂ ਅਸੀਂ ਆਪਣੇ ਸਪੋਂਸਰਸ ਨੂੰ ਸਟੇਜ 'ਤੇ ਬੁਲਾਉਣਾ ਚਾਹਾਂਗੇ। ਸੋ ਹੁਣ ਉਹਨਾਂ ਲੋਕਾਂ ਦੀ ਸਪੋਰਟ, ਉਹਨਾਂ ਸ਼ਖਸੀਅਤ ਦੀ ਸਪੋਰਟ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਅਤੇ ਮੈਂ ਚਾਹਾਂਗੀ ਸਰਦਾਰ ਜੱਸੀ ਸਿੰਘ ਐਂਡ ਸਾਜਿਦ ਤਾਰੜ ਸਾਹਿਬ ਸਾਡੇ ਨਾਲ ਸਟੇਜ 'ਤੇ ਆਉਣ, ਔਰ ਨਾਲ ਹੀ ਮੈਂ ਮਾਨ ਸਾਹਿਬ ਨੂੰ ਚਾਹਾਂਗੀ ਇੱਕ ਵਾਰੀ ਸਟੇਜ 'ਤੇ ਬੁਲਾਉਣਾ ਕਿ ਪਲੀਜ਼ ਤਸ਼ਰੀਫ ਲਿਆਓ ਸਰ, ਔਰ ਤੁਹਾਡੀ ਸਾਰਿਆਂ ਦੀ ਭਰਪੂਰ ਤਾਲੀਆਂ ਦੇ ਵਿੱਚ ਪਲੀਜ਼ ਸਰਦਾਰ ਜੱਸੀ ਸਿੰਘ ਐਂਡ ਸਾਜਿਦ ਤਾਰੜ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਿਕੁਐਸਟ ਕਰਾਂਗੀ ਅਗਰ ਮਾਨ ਸਾਹਿਬ ਸਾਡੇ ਨਾਲ ਸਟੇਜ 'ਤੇ ਅਗਰ ਆ ਜਾਣ। ਮੈਂ ਚਾਹਾਂਗੀ ਤੁਸੀਂ ਅਗਰ ਕੁਛ ਇਸ ਪ੍ਰੋਗਰਾਮ ਬਾਰੇ ਗੱਲ ਕਰਨਾ ਚਾਹੋ ਸਾਡੇ ਨਾਲ, ਅੱਜ ਰੌਣਕਾਂ ਕੈਸੀਆਂ ਲਾਈਆਂ ਸਾਰਿਆਂ ਦੀ, ਤੁਸੀਂ ਕੋਈ ਗੱਲਬਾਤ ਕਰਨਾ ਚਾਹੋ ਜਦ ਤੱਕ ਮਾਨ ਸਾਹਿਬ ਸਾਡੇ ਨਾਲ ਜੁੜਦੇ ਨੇ ਸਟੇਜ 'ਤੇ ਆਉਂਦੇ ਨੇ। ਮਾਨ ਸਾਹਿਬ ਦਾ ਸਭ ਤੋਂ ਪਹਿਲਾਂ ਮੈਂ ਸਾਰੇ ਔਰਗਨਾਈਜ਼ਰਸ ਦਾ, ਰੌਕਿੰਗ ਐਂਟਰਟੇਨਮੈਂਟ, ਟੋਟਲ ਮਲਟੀਮੀਡੀਆ, ਅਤੇ ਸਾਡੇ ਵਰਜੀਨੀਆ ਦੇ ਸਾਡੇ ਪਿਆਰੇ ਸਰਦਾਰ ਮਹਿਤਾਬ ਸਿੰਘ ਕਾਹਲੋਂ ਜੀ ਦਾ ਅਸੀਂ ਸ਼ੁਕਰੀਆ ਕਰਦੇ ਹਾਂ ਕਿ ਅੱਜ ਦੀ ਸ਼ਾਮ ਇਹਨਾਂ ਨੇ ਸਾਨੂੰ ਦਿੱਤੀ ਹੈ, ਪੰਜਾਬੀ ਕਲਚਰ, ਪੰਜਾਬੀ ਸੰਗੀਤ ਇਹਨਾਂ ਨੇ ਸਾਨੂੰ ਦਿੱਤਾ ਹੈ। ਇਹਨਾਂ ਤਿੰਨਾਂ ਵਾਸਤੇ ਇੱਕ ਵਾਰੀ ਜ਼ੋਰਦਾਰ ਤਾਲੀਆਂ ਇੱਕ ਵਾਰੀ ਦਿਓ। ਅਸੀਂ ਸਾਰੇ ਇੰਜੋਏ ਕਰ ਰਹੇ ਹਾਂ, ਬੱਬੂ ਮਾਨ ਜੀ ਜਲਦੀ ਆਉਂਦੇ ਹੋਣਗੇ, ਔਰ ਮੇਰੇ ਸਾਥ ਨੇ ਮੁਸਲਿਮਸ ਆਫ ਅਮੈਰੀਕਾ ਸਾਡੇ ਕੋਲ, ਕਈ ਅੱਜ ਪਾਕਿਸਤਾਨ ਤੋਂ ਵੀ ਸਾਡੇ ਨਾਲ ਮਹਿਮਾਨ ਆਏ ਨੇ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ, ਉਹਨਾਂ ਵਾਸਤੇ ਵੀ ਤਾਲੀਆਂ ਇੱਕ ਵਾਰੀ ਜ਼ੋਰ ਸ਼ੋਰ ਨਾਲ। ਅਤੇ ਮੈਨੂੰ ਪਤਾ ਹੈ ਤੁਸੀਂ ਸਾਰੇ ਬੱਬੂ ਮਾਨ ਜੀ ਨੂੰ ਸੁਣਨਾ ਚਾਹੁੰਦੇ ਹੋ, ਆ ਰਹੇ ਨੇ, ਉਹਨਾਂ ਦੀ ਵੇਟ ਹੋ ਰਹੀ ਹੈ, ਅਤੇ ਸਾਜਿਦ ਤਾਰ ਸਾਹਿਬ ਤੁਸੀਂ ਕੋਈ ਦੋ ਲਫ਼ਜ਼ ਸਾਰਿਆਂ ਨੂੰ ਕਹੋ। ਮੈਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਸੀ, ਔਰ ਸੱਚ ਅ ਵੰਡਰਫੁਲ ਈਵਨਿੰਗ, ਔਰ ਖਾਸ ਕਰ ਮੈਂ ਤੁਹਾਨੂੰ ਦੱਸਣਾ ਸੀ ਇਸ ਗੱਲ ਦਾ ਕਿ ਮਾਨ ਸਾਹਿਬ ਸਾਡੇ ਪਾਕਿਸਤਾਨ 'ਚ ਇੰਨੇ ਮਾਣ ਨੇ, ਸਾਡੇ ਡਿਸਟ੍ਰਿਕਟ ਸ਼ੇਖੂਪੁਰਾ 'ਚ, ਔਰ ਖਾਸ ਕਰ ਉੱਥੇ ਇੱਕ ਪਿੰਡ ਦਾ ਨਾਂ ਹੀ ਮਾਨਾ ਵਾਲਾ, ਅਤੇ ਆਮ ਟੂ ਬੀ ਆਨ ਹੇਅਰ ਟੂ ਮੀਟ ਅਮ, ਹੀ ਇਜ਼ ਸੱਚ ਅ ਲੈਜੈਂਡ, ਐਂਡ ਆਈ ਹੈਵ ਆਲਵੇਜ਼ ਇੰਜੋਇਡ ਹਿਜ਼ ਮਿਊਜ਼ਿਕ ਐਂਡ ਸੌਂਗਸ। ਮੇਰੇ ਵੱਲੋਂ ਲਹਿੰਦੇ ਪੰਜਾਬ ਵੱਲੋਂ, ਚੜ੍ਹਦੇ ਪੰਜਾਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਔਰ ਕਿਸਾਨ ਏਕਤਾ ਜ਼ਿੰਦਾਬਾਦ, ਕਿਸਾਨ ਏਕਤਾ ਜ਼ਿੰਦਾਬਾਦ। ਸ਼ੁਕਰੀਆ।
ਅਸੀਂ ਵੀ ਤੁਹਾਡੇ ਨਾਲ ਵੇਟ ਕਰ ਰਹੇ ਹਾਂ ਮਾਨ ਸਾਹਿਬ ਦਾ ਹਜੇ ਆ ਜਾਂਦੇ ਨੇ ਫਿਰ ਰੌਣਕਾਂ ਵੀ ਲਾਵਾਂਗੇ ਔਰ ਆਮਨਾ ਜੀ ਜਦ ਤੱਕ ਕੋਈ ਲਤੀਫਾ ਹੀ ਸੁਣਾ ਦਿਓ ਤੁਸੀਂ ਇਹ ਤਾਂ ਮੁਸ਼ਕਿਲ ਕੰਮ ਕਰ ਕਹਿਤਾ ਤੁਸੀਂ ਮੈਨੂੰ बड़ी गजब का नज़ारा है इस अजब सी दुनिया का बड़ी गजब का नज़ारा है इस अजब सी दुनिया का सब कुछ बटोरने में लगे हैं खाली हाथ जाने के लिए म्यूजिक नाल ताड़ियां ही मार के एंजॉय कर लिए वेट कर दे यहां ताड़ियां मार के फिर स्वागत कर दे यहां ਅਸੀਂ ਮੈਂ ਮੈਰੀਲੈਂਡ ਦੇ ਗਵਰਨਰ ਲੈਰੀ ਹੋਗਨ ਵੱਲੋਂ ਸਿੱਖਸ ਆਫ ਅਮੈਰੀਕਾ ਅਤੇ ਸਾਜਿਦ ਤਾਰਰ ਸਾਹਿਬ ਮੁਸਲਿਮਸ ਆਫ ਅਮੈਰੀਕਾ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਜੋ ਤੁਸੀਂ ਪੰਜਾਬੀ ਕਮਿਊਨਿਟੀ ਵਾਸਤੇ ਆਪਣੇ ਸੰਗੀਤਾਂ ਨਾਲ ਜਿਹੜਾ ਸਾਨੂੰ ਜੋੜਿਆ ਹੈ ਔਰ ਖਾਸ ਕਰ ਜਿਹੜੀ ਜ਼ਰੂਰਤ ਤੁਸੀਂ ਦਿਖਾਈ ਹੈ ਕਿਸਾਨ ਮੋਰਚੇ ਵਿੱਚ ਔਰ ਉਹਨੂੰ ਜਿਸ ਤਰ੍ਹਾਂ ਤੁਸੀਂ ਆਪਣੇ ਸੰਗੀਤ ਨਾਲ ਖੜ੍ਹਾ ਕਰਕੇ ਰੱਖਿਆ ਹੈ ਅਸੀਂ ਤੁਹਾਡੇ ਰਿਣੀ ਹਾਂ ਔਰ ਤੁਹਾਡੀ ਇਸ ਸੇਵਾ ਦਾ ਬਹੁਤ ਬਹੁਤ ਅਸੀਂ ਥੈਂਕਸ ਦਿੰਦੇ ਹਾਂ ਔਰ ਇਸ ਤਰ੍ਹਾਂ ਹੀ ਤੁਸੀਂ ਆਉਂਦੇ ਰਹੋ ਔਰ ਜਿਹੜਾ ਤੁਸੀਂ ਹੁਣ ਇਹ ਕਿਸਾਨ ਮੋਰਚੇ ਨੂੰ ਸਿਵਾ ਇੰਡੀਆ 'ਚ ਨਹੀਂ ਤੁਸੀਂ ਹੋਲੈਂਡ ਡੱਚ ਵਿੱਚ ਵੀ ਲੈ ਗਏ ਉੱਥੇ ਦੀ ਫਾਰਮਰਸ ਦੀ ਵੀ ਸਪੋਰਟ ਕੀਤੀ ਹੈ ਇਹ ਬੜੀ ਵੱਡੀ ਗੱਲ ਹੈ ਅਸੀਂ ਗਾਣੇ ਦੇ ਤੁਹਾਡੇ ਸੁਣਦੇ ਹੀ ਆਏ ਹਾਂ ਤੁਹਾਡੇ ਫੈਨ ਹਾਂ ਪਰ ਜਿਹੜਾ ਤੁਸੀਂ ਸੋਸ਼ਲ ਵਰਕ ਜਿਹੜਾ ਕਿਸਾਨਾਂ ਦੀ ਜਿਹੜੀ ਮਜ਼ਦੂਰਾਂ ਦੇ ਹੱਕ ਦੀ ਗੱਲ ਕਰ ਰਹੇ ਹੋ ਅਸੀਂ ਉਸ ਲਈ ਤੁਹਾਨੂੰ ਅੱਜ ਇੱਥੇ ਓਨਰ ਕਰਨਾ ਚਾਹੁੰਦੇ ਹਾਂ ਮੈਂ ਸਿੱਖਸ ਆਫ ਅਮੈਰੀਕਾ ਵੱਲੋਂ ਤੁਹਾਨੂੰ ਅੱਜ ਓਨਰ ਕਰਦਾ ਤੁਹਾਡੀ ਸਰਵਿਸਿਜ਼ ਵਾਸਤੇ ਤਾਰ ਸਾਹਿਬ ਤੁਸੀਂ ਕੁਝ ਮਾਨ ਸਾਹਿਬ ਮੈਂ ਤੁਹਾਡੇ ਆਉਣ ਤੋਂ ਪਹਿਲੇ ਦੱਸ ਰਿਹਾ ਸਾਂ ਖਾਸ ਕਰ ਤੁਹਾਨੂੰ ਲੈਂਦੇ ਪੰਜਾਬ ਵੱਲੋਂ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਇੱਥੇ ਔਰ ਮੈਂ ਅੱਗੇ ਦੱਸ ਰਿਹਾ ਸਾਂ ਸਾਰਿਆਂ ਨੂੰ ਮੈਂ ਕਿਹਾ ਸਾਡਾ ਪਾਕਿਸਤਾਨ ਦੇ ਮਾਨਾਂ ਨਾਲ ਭਰਿਆ ਪਿਆ ਸ਼ੇਖੂਪੁਰਾ ਡਿਸਟ੍ਰਿਕਟ ਜਿਹੜੀ ਸ਼ੇਖੂਪੁਰਾ ਬਲਕਿ ਉੱਥੇ ਸਾਡੇ ਕੋਲ ਪਿੰਡ ਮਾਨਾਂ ਵਾਲਾ ਮੈਂ ਅੱਗੇ ਦੱਸ ਰਿਹਾ ਸਾਂ ਸਾਰਿਆਂ ਨੂੰ ਅਤੇ ਬਹੁਤ ਖੁਸ਼ੀ ਹੋਈ ਤੁਹਾਨੂੰ ਖਾਸ ਕਰ ਯੂ ਹੈਵ ਅ ਵੰਡਰਫੁਲ ਪਰਸਨੈਲਿਟੀ ਯੂ ਆਰ ਨਾਟ ਐਨ ਆਰਟਿਸਟ ਯੂ ਆਰ ਅ ਮੈਜੀਸ਼ੀਅਨ ਤੋਂ ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ ਅਤੇ ਅਸਲਾਮ ਵਾਲੇਕੁਮ ਮੇਰੇ ਵੱਲੋਂ ਵੀ ਉੱਧਰ ਮੇਰੀ ਮਾਤਾ ਜੀ ਦਾ ਜਨਮ ਉੱਥੇ ਹੋਇਆ ਸੀ ਉੱਧਰਲੇ ਪੰਜਾਬ 'ਚ ਸੋ ਅਸੀਂ ਦੁਆ ਕਰਦੇ ਹਾਂ ਜਿੱਦਾਂ ਸਾਰਾ ਯੂਰਪ ਇੱਕ ਹੋ ਗਿਆ ਇੱਕੋ ਵੀਜ਼ੇ ਨਾਲ ਸਾਰਾ ਯੂਰਪ ਅਸੀਂ ਦੁਆ ਕਰਦੇ ਹਾਂ ਕਿ ਜਿਹੜੀ ਵੰਡ ਭਾਰਤ ਪਾਕਿਸਤਾਨ ਦੀ ਇਹ ਤਾਂ ਪੰਜਾਬ ਦੀ ਵੰਡ ਹੋਈ ਹੈ ਅਤੇ ਸਾਡਾ ਪੰਜਾਬ ਉਹ ਜਿਹੜੀਆਂ ਵਿੱਚੋਂ ਲਾਈਨਾਂ ਉਹ ਮਿਟ ਜਾਣ ਕਿਤੇ ਪਰਮਾਤਮਾ ਐਸੀ ਕਿਰਪਾ ਕਰੇ ਕਿ ਉਹ ਲਾਈਨਾਂ ਹੀ ਮਿਟ ਜਾਣ ਔਰ ਇਹ ਭੇਦਭਾਵ ਇਹ ਜ਼ਾਤਾਂ ਧਰਮਾਂ ਦੀ ਲੜਾਈ ਇਹ ਖਤਮ ਹੋ ਜੇ ਇੱਕ ਸੋਹਣਾ ਪੰਜਾਬ ਅਤੇ ਪਹਿਲਾ ਵਰਗਾ ਪੰਜਾਬ ਸਾਨੂੰ ਮਿਲ ਜੇ ਇੱਕ ਜ਼ੋਰਦਾਰ ਤਾੜੀ ਉੱਧਰ ਸਾਰੇ ਵੱਸਦੇ ਔਰ ਲਹਿੰਦੇ ਪੰਜਾਬ 'ਚ ਵੱਸਦੇ ਸਾਰੇ ਕਿਸਾਨਾਂ ਮਜ਼ਦੂਰਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਔਰ ਤੁਹਾਡੇ ਕਿਸੇ ਵੀ ਅੰਦੋਲਨ ਦੀ ਅਸੀਂ ਡਟ ਕੇ ਸਪੋਰਟ ਕਰਾਂਗੇ ਜਿੰਨੀ ਸਾਡੀ ਸਮਾਜਿਕ ਮੀਡੀਆ 'ਤੇ ਹੋ ਸਕੀ ਔਰ ਬਹੁਤ ਛੇਤੀ ਤੁਹਾਡਾ ਵਤਨ ਕਹਿ ਸਕਦੇ ਹੁਣ ਸਾਡੀ ਤਾਂ ਮਜਬੂਰੀ ਹੈ ਪਰ ਸਾਡੇ ਸਾਂਝੇ ਪੰਜਾਬ 'ਚ ਕਿਤੇ ਮੈਂ ਆਊਂਗਾ ਲਾਹੌਰ ਗਾ ਕੇ ਆਉਣਾ ਮੈਂ ਕਿਤੇ ਪੱਕਾ ਪੱਕਾ ਜਾ ਕੇ ਆਵਾਂਗੇ ਆਪਾਂ ਜਾ ਕੇ ਆਵਾਂਗੇ ਹਾਂਜੀ ਉਹ ਪੰਜਾਬੀ ਸਾਡਾ ਇਹ ਪੰਜਾਬੀ ਇਹ ਆਪਣਾ ਸਾਰਿਆਂ ਦਾ ਸਾਂਝਾ ਹੀ ਪੰਜਾਬ ਹੈ
अमरीका आके तुसी वो प्यार बरकरार रखे है। और कोशिश करो ये जिहड़े बंधन तोड़ के एक दूजे दीआं गलवकड़ियां पाई आपां और पूरी दुनिया वन वर्ल्ड वन नेशन बन जाए, इको पिंड बन जाए, कोई पराया होवे ना सब अपने होण। आओ जी। थैंक यू सो मच। मान साहब एक सवाल थोड़ी इजाजत है तो मैं पूछा, साडे पिंड आके तुहानू किद्दां दा लग रहा, साडे डीएमवी च आके किद्दां दा लग रहा तुहानू? ये थोड़ी मैं जदों पहला सी कनेडा तो आए सी इत्थे रुके सी, मैनू पता लगे थोड़ी अमरीका की सारे तो अमीर काउंटियां चाहुंदी है थोड़ी काउंटी। सो परमात्मा करे इदां ही थोड़ा नंबर वन ही रहे और सदा ही पंजाबी जिहड़े भी मुल्क च जिहड़े जी वतन च पंजाबी चढ़दी कला च रहन, परमात्मा करे सदा ही वसदे रहन। सत श्री अकाल। थैंक यू बस तुसी इजाजत दो और प्रोग्राम दी रौनकां नूं दुबारा करांगे। ताड़ियां एक बारी सारे जने मार के जरा वेलकम भी कीता जिस तरह उसी तरह एक बारी ताड़ियां मार के दोबारा वेलकम करांगे, स्टेज नूं सजावांगे। हुण भंगड़े वास्ते रेडी हो, भंगड़े वास्ते रेडी हो? चलो फिर रौनकां लाने वास्ते तैयार हो जाओ, मिलने हैं छेती। शक्ति वाटर वाले कि नहीं बैठो बैठो, बुला लो उन्होंने भी, बुला लो फिर कर दे शुरू। तुसी भी बह जाओ छोटे वीर, बह जाओ छोटे वीर। लव यू। आ गए सारे सुना देने मैं। डोंबरी तुसी कुर्सियां ते बैठो, फिर सुनाना थोड़े इजाबते च। आ जाओ मेरा वीर, आ जाओ। अजय रहने हैं, वेट कर लिए? ओके वेट कर लें। आ जाओ भाई, आ जाओ बार वाले, जा बार वाले होका दिया। अच्छा लंबा काम है पैकदा, चल भाई। जिन्हें भी खड़े हैं चाहो प्रबंधक कुर्सियां तो बह जाके, चलो शाबाश, चलो फफड़ तू भी चल चल ले जा पलवान सारे, चल गो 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 दे। थोड़ा इन्हें सोने कुर्सियां मिले, तुम फिर इतने आ गए,
चलो चलो पलवान तेरी जिम्मेदारी है जे फोटो खिचाउणी फिर लै जाना उहनूं सारिआं नूं नहीं फिर फोटो नहीं होनी तेरी ओ हीरो ओए चट्टू गो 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 लै जा मैं शुरू नहीं करना जिन्ना चिर लैके नहीं जाता फिर पलवान छड्ड के इहनां नूं सारिआं नूं मेरा भी गो इहनां नूं छड्ड के सारे मुंडे नूं बिठा के हाजी चल बे ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪ੍ਰੋਗਰਾਮ ਮੂਹਰੇ ਨੂੰ ਗਾ ਰਿਹਾ ਮੈਂ ਤੁਸੀਂ ਸਾਰੇ ਪਿੱਛੇ ਖੜੇ ਹੋ ਤੁਸੀਂ ਬੈਠ ਕੁਰਸੀਆਂ ਕਹਿੰਦੇ ਕਹਿੰਦੇ ਨਹੀਂ ਬੈਠਦੇ ਜਾ ਕੇ ਯਾਰ ਜਿਹੜਾ ਆਉਂਦਾ ਜੇਬਾਂ 'ਚ ਹੱਥ ਪਾ ਕੇ ਦਾੜਨ ਤੂੰ ਚਾਚਾ ਚੱਲ ਉੱਧਰ ਚੱਲ ਮੂਹਰੇ ਉੱਥੇ ਬੈਠ ਇੰਨੀ ਸੋਹਣੀ ਕੁਰਸੀ ਦਿੱਤੀ ਹੈ ਪਹਿਲਵਾਨ ਉਹ ਪਹਿਲਵਾਨ ਹੈਲੋ ਜੇ ਫੋਟੋ ਖਿਚਾਉਣੀ ਲੈ ਜਾ ਸਾਰਿਆਂ ਨੂੰ ਫਿਰ ਨਹੀਂ ਤੇਰੀ ਫੋਟੋ ਰਹਿ ਜਾਣੀ ਹੈ ਫਿਰ ਨਾ ਕਹੀਂ ਨਹੀਂ ਉਹ ਬੈਠਾ ਪਹਿਲਵਾਨ ਮੇਰਾ ਮੈਂ ਜਿਹੜਾ ਪਹਿਲਾਂ ਆਏ ਚੱਲ ਬਈ ਇਹਨੂੰ ਵੀ ਛੱਡਿਆ ਇਹਦੇ ਕਿਆ ਕਰਾਉਣਾ ਹੁਣ ਤਾਂ ਕੁਛੜ ਰੱਖਿਆ ਹੈ ਚੱਲ ਬਈ ਵਾਹ ਗੁੱਤ ਨੱਚਦੀ ਉਹ ਕੁੜੀ ਕਿਤੇ ਵਿੱਚ ਲੱਕ ਲਚਕਾਵੇ
ਵਰਜੀਨੀਆ ਮੰਡੀਰ ਪਿਛੜ ਲਾਈ ਫਿਰਦੀ ਮੈਂ
बिसरे दी हसीना नी मैं भी कीमती नगीना
एक शौक पुत्र बाजी दा आवता एक चस्का जुए दी बाजी दा दईए रुतबा सब नु पाजी दा जेड़ा यारे ता गाटा ला दी दा रुख मोड़ दईए तलवारा दा छोटे वीर थानू बैठना पैना इन्होंने बंद करा देना लव यू है वीर बन के थोड़ा चिर बह जाओ फिर मैं इन्होंने फिर बंद करा देना नहीं पुत्रो हूँ मैं गावा कि मैं थोड़िया मनोकामना ऐ ना करूं जस्ट गिव मी टाइम थोड़ा जा बह जाओ इन्होंने फिर बंद करा देना लव यू बहुत मैं एक बोंद दे दो सारे की खिंच देना जस्ट गिव मी ला भी सारे ये आ जाओ एक शौक कबूतर बाजी दा चस्का जुए दी बाजी दा दईए रुतबा सब नू बाजी दा जेड़ा यारे ता गाटा ला दी दा बाबा जी ने सुनिया दिता भी नानक नीमा जो चले लगे ना ततिवा ये काम तो 2002 च करते सी ये पब चक दे गाने च भड़काते सी बाबा मेरे साहब महफिल मित्रां दी
सारे सारे छोटे भीर मैं अज साडे प्रोग्राम मुक जाने तुसी कुर्सियां ते बह जाओ असी भी कमले जी गाउण वाले शौक है बस बह जाओ मैं सारे सुना देना आ बिल से एवरी ईच एंड एवरी सॉन्ग मैं पक्का सुना के दे हाँ पक्का पक्का बैठो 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 सारे मैं पता की है किदा किदा माण रख ला जिंद कली मिला जे भारी तुसी बैठो तो सही साह तो लो आ भैने की सुनना किड़ा गाना सुनना दसो आ गया जिन्हें नचना पिछे नचे ओके ओके जिन्हें नचना भाई पिछे नचो इधर मैनू सुनया ही नहीं मैनू चमकीला चमकीला रोपड़ा लिया तू बह जा बहुत लहू पीना हूँ नाले ले जाना इले नू तेन अभी मैं इतों घड़ी मेरे को तेन दे के जा मेरे को पई है तेरी घड़ी तेन दे के जाऊंगा लव यू सुना देना बह जा सर ओ साला बिना शब्द तो बंदा गीत जे बनाउंदा है एक मुखड़ा तेन होर देना रेडी हो जाए तैयार करनो बिना शब्दों तो बंदा गीत जे बनाउंदा है पैग ला के गाउण दा नज़ारा बड़ा आउंदा है अगला पूरा साल शराब वाले गाने ना 365 बढ़ा दू चिंता ना कर तू लगे रहे से 1 2 1 जक लगदी रोज चुबारे महफिल मित्रां दी लगदी रोज चुबारे नी बोतलां दे डट खुल गए ओ बोतलां दे डट खुल गए नी तेरा जिक्र होया मुटियारे गंडा सा खड़कूगा
यार पुराने पाई जांदे तेरे नां दी बात, ओ यार पुराने पाई जांदे तेरे नां दी बात। गलासी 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 खड़कू सारी रात, गलासी खड़कू सारी रात, गलासी खड़कू सारी रात, गलासी खड़कू सारी रात, गलासी खड़कू सारी रात। मित्रां दा कोई कारोबार नहीं, thank you.
पहला पहला प्यार प्रीतो पहला पहला प्यार प्रीतो पहली पहली प्रीति है नी आज तेरा नाम लेके पहली बारी पीती है आज तेरा नाम दुनिया दी हिक चर सैशन झंडा गड़दा नी फिर जट रिदम केड़ा फास्ट है जद पूरी दुनिया दी हिक चर सैशन झंडा गड़दा नी फिर जट नोट जुती चो फटदा हाय नी जट
लांसर लाए गड्डी नू तानू धुआं छड़दा है नी मुंडा
ਗਈਆਂ ਸਦੀਆਂ ਨੂੰ ਚੇਤੇ ਕਰਕੇ ਪਿਛਲੀਆਂ ਸਦੀਆਂ ਨੂੰ ਚੇਤੇ ਕਰਕੇ ਇੱਕੀਵੀਂ ਸਦੀ ਯੁੱਗ ਵਿਗਿਆਨ ਦਾ ਇੱਕੀਵੀਂ ਸਦੀ ਯੁੱਗ ਵਿਗਿਆਨ ਦਾ ਸਾਲਾਂ ਦੀਆਂ ਚੌਕੀਆਂ चलो हो गए रिलैक्स वन टू वन चेक पैर निकल गया ओए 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 पैर निकल गया तेरा पैर निकल गया कर तो बई हुन तू ना मुड़दी ਪਕੜੇ ਜ਼ੋਰ ਬਹੁਤ ਲੱਗਦਾ ਪੁੱਤ ਚਾਹ ਚੜਿਆ ਹੋਰ ਨੱਚਣਗੇ ਨੱਚ ਲਓ ਨੱਚ ਲਓ ਪਰ ਜਦੋਂ ਲੰਬਾ ਸਮਾਂ ਨੱਚਣਾ ਹੋਵੇ ਨਾ ਫਿਰ ਥੋੜ੍ਹਾ ਜਿਹਾ ਦਮ ਰੱਖ ਕੇ ਫਿਰ ਐਕਸ਼ਨ ਥੋੜ੍ਹੇ ਜਿਹੇ ਲਾਊਡ ਨਾ ਕਰੋ ਥੋੜ੍ਹੇ ਜਿਹੇ ਮੈਲੋਡੀਅਸ ਕਰ ਲਓ ਫਿਰ ਜ਼ੋਰ ਘੱਟ ਲੱਗੂਗਾ ਆਓ ਕੋਈ ਨੱਚੋ ਜਿੰਨਾ ਚਿਰ ਜੀ ਕਰਦਾ ਨੋ ਪ੍ਰੋਬਲਮ ਦਮ ਲੈਣਾ ਖੜਾ ਲੈਂਦੇ ਸਾਪ ਕੋਈ ਨਹੀਂ ਘਰ ਦਾ ਹੀ ਕੰਮ ਆਪਣਾ
क्यों पुत देख दे नानके इतों भंगड़े च बहुत जोर लगता है। 8 मिनट की परफॉर्मेंस होंदी है पर 8 मिनट बाद जो अगला घंटा बदल उत्साह नहीं रलता। मैं भी पाँदा रहा भाई पर भंगड़े की किस्मत यह है भी जो सारे कॉलेज के प्रोग्राम हों भंगड़ा अखीर चला दें सारे ही चले जाने भंगड़े वाले साढ़े अर्ग रह जाते ही आ भाई 98 सेंटर जा जाओ सेंटर जा जाओ गोवन सेंटर नच छेड़ा बीबा और सुर में गिटार दे I'm gonna make it.
दातण कर मुटियारे नी किकर मित्रा दी
ਸ੍ਰੀ ਵਾਹਿਗੁਰੂ ਜੀ ਕੀ ਫਤਿਹ।